ਲਓ ਮਿੱਤਰੋ, ਮੈਂ ਇਸ ਵੇਲੇ ਬੈਠਾ ਵਾਂ ਪਿੰਡ ਡੰਡੇਵਾਲ, ਔਰ ਇੱਥੇ ਆਉਣ ਦਾ ਕਾਰਨ ਜਿਹੜਾ ਹਰਮਿੰਦਰ ਸਿੰਘ ਸੰਘਾ ਜੀ ਹੋਰਾਂ ਦਾ ਪਿੰਡ ਹੈ, ਬੱਚੇ ਆਪਣੇ ਔਰ ਇੱਥੇ ਬਹੁਤ ਹੀ ਪਿਆਰੇ ਲੋਕ ਮੈਨੂੰ ਮਿਲੇ ਹਨ, ਅਤੇ ਉੱਧਰ ਮੁਗਲ ਸਾਹਿਬ ਬੈਠੇ ਹਨ, ਅਫਜ਼ਲ ਸਾਹਿਬ ਬੈਠੇ ਹਨ, ਅਤੇ ਇੱਧਰ ਅਕਬਰ ਸਾਹਿਬ ਬੈਠੇ ਨੇ। ਤੁਸੀਂ ਦੱਸੋ ਭਾਜੀ, ਡਾਕਟਰ ਤਾਹਰ ਮਹਿਮੂਦ, ਡਾਕਟਰ ਤਾਹਰ ਮਹਿਮੂਦ ਸਾਹਿਬ ਉਹਨਾਂ ਦੇ ਤੇ ਇਹਨਾਂ ਦੇ ਅਸੀਂ ਘਰ ਬੈਠੇ। ਇੱਥੇ ਇੱਕ ਬੜੀ ਖੂਬਸੂਰਤ ਗੱਲ ਮੈਨੂੰ ਸੁਣਨ ਨੂੰ ਮਿਲੀ ਕਿ ਜਦੋਂ ਵੰਡ ਹੋ ਜਾਂਦੀ ਹੈ ਤਾਂ ਕੁਛ ਲੋਕ ਜਿਹੜੇ ਹੁਸ਼ਿਆਰਪੁਰ ਤੋਂ ਇੱਥੇ ਆਏ ਹੋ ਸਨ, ਕੁਛ ਇੱਥੇ ਦੇ ਲੋਕਲ ਸਨ, ਇਹ ਫਿਰ ਦੋ ਪਰਿਵਾਰ ਇੱਥੋਂ, ਦੋ ਘਰ ਇੱਥੋਂ ਹੁਸ਼ਿਆਰਪੁਰ ਜਾਂਦੇ ਨੇ ਵੀਜ਼ਾ ਲਵਾ ਕੇ, ਔਰ ਇਹਨਾਂ ਨੇ ਫਿਰ ਵੀਜ਼ਾ ਲਵਾਇਆ 1955 ਦੇ ਵਿੱਚ। 1955 ਦਾ ਇਹ ਗਏ ਉੱਥੇ ਕੋਈ ਦੋ ਹਫ਼ਤੇ ਵਾਸਤੇ। ਇਹ ਕਿਉਂ ਗਏ? ਇਹ ਉਸ ਵੇਲੇ ਦਾ ਪਾਸਪੋਰਟ ਹੈ, ਇਹਨਾਂ ਦੇ ਬਾਪ ਦਾ ਪਾਸਪੋਰਟ ਹੈ। ਕੀ ਨਾਂ ਸੀ ਤੁਹਾਡੇ ਬਾਪ ਦਾ? ਸ਼ੇਖ ਬੀਰਦੀਨ। ਸ਼ੇਖ ਬੀਰਦੀਨ ਜੀ, ਇਹ ਉੱਥੇ ਗਏ ਸਨ। ਅਕਬਰ ਸਾਹਿਬ ਬੈਠੇ, ਅਕਬਰ ਸਾਹਿਬ ਦੇ ਬਾਪ ਸਨ ਅਤੇ ਇੱਧਰੋਂ ਇਹਨਾਂ ਦੇ ਬਾਪ ਸਨ। ਅਕਬਰ ਸਾਹਿਬ ਉੱਥੋਂ ਆਏ ਸਨ ਉੱਜੜ ਕੇ, ਲੇਕਿਨ ਇਹ ਇੱਥੋਂ ਦੇ ਸਨ। ਅਕਬਰ ਸਾਹਿਬ ਦੇ ਡਾਕਟਰ ਸਾਹਿਬ ਦੱਸਣਗੇ ਵੀ ਜਾਵਣ ਦਾ ਕੀ ਮਤਲਬ ਸੀ ਅਤੇ ਕੀ ਕੋਈ ਅਮਾਨਤਾਂ ਸਨ ਦੇਣੀਆਂ ਸਨ ਅਤੇ ਕੁਝ ਕਰਜ਼ ਉਤਾਰਨੇ ਸਨ, ਉਹ ਪਲੀਜ਼ ਦੱਸੋ। ਸਭ ਤੋਂ ਵੱਡੀ ਜਿਹੜੀ ਗੱਲ ਇਹ ਆ ਕਿ ਅੱਜ ਸਰਦਾਰ ਜੀ ਹੁਣੇ ਆਏ ਆ ਅਤੇ ਆਹ 50 ਸਾਲ ਪੁਰਾਣੀ ਚੀਜ਼ ਮੈਂ ਕੱਢ ਕੇ ਦਿਖਾਈ ਆ। ਕੁਛ ਲੋਕ ਐਸੇ ਹੁੰਦੇ ਆ ਜਿਨ੍ਹਾਂ ਦੇ ਨਾਲ ਪਿਆਰ ਮੁਹੱਬਤ ਹੁੰਦਾ ਵਾ, ਉਹ ਲੋਕ ਕਿਤੇ ਵੀ ਦੁਨੀਆ ਦੇ ਕੇਸ ਵਰਜੀ ਨੁਕਰ 'ਚ ਰਹਿਣ। ਇਹ ਤਿਆਤਨ 50 ਸਾਲ ਦੱਸ ਰਹੇ ਨੇ, ਵੈਸੇ 75 ਸਾਲ 75 ਸਾਲ ਹੋ ਗਿਆ, 65 ਸਾਲ ਪੁਰਾਣਾ। ਮੇਰਾ ਬਾਈ ਕਬੀਲਾ ਜਿਹੜਾ ਨਾ ਜੀ, ਇਹ ਇੱਥੇ ਦਾ ਵਸਿੰਦਾ ਸੀ, ਇਹਨਾਂ ਦਾ ਜਿਹੜਾ ਹੁਸ਼ਿਆਰਪੁਰੋਂ ਆਏ ਸੀ, ਠੀਕ ਹੈ ਜੀ। ਇਹਨਾਂ ਦੇ ਵਾਲਦ ਸਾਹਿਬ ਅਤੇ ਮੇਰੇ ਦਾਦਾ ਅੱਬੂ ਜਾਨ ਦੋਨੇ ਭਰਾ ਬਣੇ ਹੋਏ ਸੀ। ਇਹ ਮੇਰੇ ਘਰ ਦੇ ਸਾਹਮਣੇ ਗੁਰਦੁਆਰਾ ਹੁੰਦਾ ਸੀ ਜਿੱਥੇ ਉਹ ਲੋਕ ਆ ਕੇ ਵਸੇ ਆ। ਉਹਨਾਂ ਨਾਲ ਪਿਆਰ ਮੁਹੱਬਤ ਇੰਨਾ ਸੀ ਕਿ ਉਹ ਭਾਈਆਂ ਤਰ੍ਹਾਂ ਰਹਿੰਦੇ ਸੀ। ਜਦੋਂ ਵੰਡ ਪਈ ਆ ਅਤੇ ਉਹਨਾਂ ਦੀਆਂ ਕੁਛ ਮਾਨਤਾ ਸਾਡੇ ਕੋਲ ਸੀ, ਸਾਡਾ ਕੁਛ ਉਹਨਾਂ ਦੇ ਨਾਲ ਪਿਆਰ ਮੁਹੱਬਤ ਸੀ, ਲੈਣ ਦੇਣ ਸੀ। ਉਸ ਕਾਰਨ ਬਜ਼ੁਰਗਾਂ ਨੇ ਕਿਹਾ ਕਿ ਮੇਰੇ ਯਾਰ ਆ, ਬਚਪਨ ਦੇ ਆ, ਅਸੀਂ ਇਕੱਠੇ ਖੇਡੇ ਹਾਂ ਅਤੇ ਮੇਰਾ ਦਿਲ ਕਰਦਾ ਅਸੀਂ ਦੋਨੇ ਭਾਈ ਉਹਨਾਂ ਨੂੰ ਭਰਾਵਾਂ ਨੂੰ ਮਿਲ ਕੇ ਆਈਏ। ਉਹ ਜਦੋਂ ਉੱਥੇ ਗਏ ਆ ਅਤੇ ਅਲਹਮਦੁਲਿਲਾ ਇਹ ਉਹਨਾਂ ਦਾ ਪਹਿਲਾ ਪਾਸਪੋਰਟ ਆ ਅਤੇ ਪਾਕਿਸਤਾਨ ਦਾ ਪਹਿਲਾ ਹੀ ਪਾਸਪੋਰਟ ਆ, ਅਤੇ ਸ਼ੇਖ ਬੀਰਦੀਨ ਸਾਹਿਬ ਅਤੇ ਬਾਈ ਉਹਨਾਂ ਦੇ ਵਾਲਦ ਸਾਹਿਬ ਇਹ ਉਦੋਂ ਗਏ ਆ, ਔਰ ਉਹਨਾਂ ਕੋਲ ਮਹਿਮਾਨਵਾਜ਼ੀ ਉਹਨਾਂ ਨੇ ਹੱਦ ਤੋਂ ਜ਼ਿਆਦਾ ਕੀਤੀ। ਬੜਾ ਅਰਸਾ ਲੈ ਕੇ ਆਏ ਅਤੇ ਉਹ ਅਕਸਰ ਜਦੋਂ ਵੀ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹਿੰਦੇ ਹੁੰਦੇ ਸੀ ਨਾ, ਉਹ ਦੱਸਦੇ ਹੁੰਦੇ ਸੀ ਕਿ ਯਾਰ ਮੇਰੇ ਜਿਹੜੇ ਬੇਲੀ ਇੱਥੇ ਮੇਰੇ ਨਾਲ ਖੇਡਦੇ ਸੀ ਉਹ ਅੱਜ ਵੀ ਪੰਜਾਬ 'ਚ ਰਹਿੰਦੇ ਆ, ਅਤੇ ਅਸੀਂ ਵੀ ਉਹਨਾਂ ਨੂੰ ਉਸੇ ਤਰ੍ਹਾਂ ਯਾਦ ਕਰੀਦਾ। ਜਦੋਂ ਕਿਤੇ ਅਸੀਂ ਆਹ ਪਾਸਪੋਰਟ ਦੇਖਦੇ ਸੀ ਨਾ ਅਤੇ ਮੇਰੇ ਦਿਲ 'ਚ ਸਰਦਾਰ ਜੀ ਗੱਲ ਆਉਂਦੀ ਸੀ ਕਿ ਯਾਰ ਇਹ ਬਾਬੇ ਦੇ ਯਾਰ ਆ, ਕਿਤੇ ਮਿਹਨਤ ਆ ਸਹੀ, ਠੀਕ ਹੈ ਜੀ। ਅਤੇ ਅੱਜ ਵੀ ਬਹੁਤ ਜ਼ਿਆਦਾ ਖੁਸ਼ੀ ਆ, ਅੱਲਾ ਪਾਕ ਆਪਣੇ ਹਬੀਬ ਦੇ ਸਦਕੇ ਸਾਡਾ ਪਿਆਰ ਐਵੇਂ ਹੀ ਰੱਖੇ ਅਤੇ ਇਹਨਾਂ ਦਾ ਆਉਣਾ ਅੱਜ ਦਾ ਘਰ, ਇਹ ਜਿਹੜਾ ਘਰ ਆ ਸਰਦਾਰ ਜੀ, ਜੇ ਬਜ਼ੁਰਗਾਂ ਦਾ ਪਿਆਰ ਸੀ ਤਾਂ ਸਾਡਾ ਵੀ ਤੁਹਾਡੇ ਨਾਲ ਉਨਾ ਹੀ ਆ, ਅਤੇ ਇਹ ਘਰ ਤੁਹਾਡਾ ਹੀ ਆ। ਜਦੋਂ ਦਿਲ ਕਰੇ ਤੁਸੀਂ ਪੰਜਾਬ 'ਚ ਆਉਣਾ ਚਾਹੋ ਅਤੇ ਡਾਕਟਰ ਤਾਹਰ ਸਾਹਿਬ ਉਹਨਾਂ ਦੇ ਭਾਈ ਬੜੇ, ਭਾਈ ਅਫਜ਼ਲ ਸਾਹਿਬ, ਜਦੋਂ ਦਿਲ ਕਰੇ ਤੁਸੀਂ ਸਾਡੇ ਘਰ 'ਚ ਆ ਸਕਦੇ ਆ, ਇਹ ਘਰ ਤੁਹਾਡਾ ਹੀ ਆ। ਬਹੁਤ ਅੱਛਾ। ਹੁਣ ਜੇ ਅਸੀਂ ਕੁਛ ਦੱਸਦੇ ਵੀ ਉਹ ਚੀਜ਼ਾਂ ਦੱਸੋ ਵੀ ਉਹ ਕੀ ਲੈ ਕੇ ਗਏ ਅਤੇ ਕੀ ਉਹਨਾਂ ਨੇ ਦੇਣਾ ਸੀ, ਅਕਬਰ ਸਾਹਿਬ ਦੱਸਦੇ। ਹਾਂਜੀ ਸਰਦਾਰ ਜੀ, ਚਾਹੇ ਸਰਕਾਰ ਇੱਕ ਜਿਸਲੇ ਇਸ ਵਕਤ ਆਏ ਹਾਂ ਅਸੀਂ ਅਜਾੜਾ ਪਿਆ, ਉਸ ਟਾਈਮ 'ਤੇ ਜਿਸ ਵੇਲੇ ਸਾਡੇ ਹੱਥਾਂ 'ਚੋਂ ਇਹ ਕੌਮਾਂ ਹਰ ਚੀਜ਼ ਖੋਈ ਜਾਂਦੀਆਂ ਜੀ ਜੀ, ਉਹ ਸਾਡੇ ਬਾਪ ਦੇ ਦੋਸਤ ਨੇ ਉਸ ਵੇਲੇ ਨੂੰ 250 ਰੁਪਈਆ ਦਿੱਤਾ ਵੀ ਆ ਲੈ, ਠੀਕ ਹੈ, ਖੈਰੀ ਖੈਰੀ ਜਾ, ਤਾਂ ਪੈਸਿਆਂ ਦੀ ਕੋਈ ਫਿਕਰ ਨਹੀਂ ਕਰ, ਤੂੰ ਸਾਡਾ ਭਰਾ ਹੈ। ਜਿਸ ਵੇਲੇ ਫਿਰ 8-10 ਸਾਲ ਬਾਅਦ ਇੱਥੇ ਆਣ ਕੇ ਪੈਸੇ ਕੋਲ ਬਣੇ, ਫਿਰ ਸਾਡਾ ਬਾਪ ਅਤੇ ਚਾਚਾ ਵੀਰ ਜੀ ਨੂੰ ਉੱਥੇ ਗਏ, ਫਿਰ ਜਾ ਕੇ ਉਹਨਾਂ ਦੇ ਮੂਹਰੇ ਪੈਸੇ ਪੇਸ਼ ਕੀਤੇ, ਉਹਨਾਂ ਨੇ ਪੈਸੇ ਨਹੀਂ ਲਏ, ਉਹ ਕਹਿੰਦੇ ਸਾਨੂੰ ਤੇਰੀ ਜ਼ਰੂਰਤ ਸੀ, ਤੂੰ ਸਾਨੂੰ ਮਿਲ। ਇਸ ਲਈ
ਲੈਣਾ ਕੀ ਸੀ? ਲੈਣਾ ਜੀ ਅਸੀਂ ਨਹੀਂ, ਅਸੀਂ 250 ਦੇਣਾ ਸੀ। ਅਸੀਂ ਲੈਣਾ ਕੁਛ ਨਹੀਂ ਸੀ, ਇਹਨਾਂ ਦੇ ਬਜ਼ੁਰਗ ਨੇ ਲੈਣਾ ਸੀ, ਲੈਣਾ ਸੀ 900 ਰੁਪਈਆ। ਕੋਈ ਦੁਕਾਨ ਕਰਦੇ ਸੀ, ਉਹਦੀ ਅਚਾਬਤ ਦੇ ਪੈਸੇ ਸੀ। ਰਜੀਤ ਸਿੰਘ ਕੋਕੇ ਦੇ ਸੀ, ਠੀਕ, ਉਹਦੇ ਕੋਲ ਗਏ, ਉਹ ਘਰ ਨਾਲ ਮਿਲਿਆ, ਪੈਸੇ ਮਿਲੇ, ਰੋਟੀ ਪਾਣੀ ਉਹਨੇ ਖਵਾਇਆ। ਉਹਨੂੰ ਪਤਾ ਲੱਗ ਗਿਆ ਵੀ ਘਰ ਆਏ ਆ ਬੰਦਾ ਜਿਹਦਾ 900 ਦੇਣਾ, ਉਹ ਮੁੜ ਕੇ ਘਰ ਹੀ ਨਹੀਂ ਆਇਆ, ਉਹ ਫਿਰ ਨਹੀਂ ਲੱਭਿਆ, ਨਹੀਂ ਲੱਭਿਆ। ਇਹੀ ਇੰਜੀ ਹੈ ਜੀ ਜਿੱਥੇ ਤੁਸੀਂ ਸਾਰਾ ਸਮਾਜ ਦੇ ਵਿੱਚ ਚੰਗੇ ਲੋਕ ਹੁੰਦੇ, ਇਸ ਤਰ੍ਹਾਂ ਦੀਆਂ ਮਿਸਾਲਾਂ ਵੀ ਆਉਂਦੀਆਂ ਹਨ। ਸੋ ਅਛਾਈ ਬੁਰਾਈ ਦੀ ਇੱਕ ਬੜੀ ਖੂਬਸੂਰਤ ਮਿਸਾਲ ਜਿਹੜੀ ਹੈ ਉਹ ਸਾਨੂੰ ਅੱਜ ਇੱਥੇ ਵੇਖਣ ਨੂੰ ਮਿਲੀ, ਡਾਕਟਰ ਸਾਹਿਬ ਦੇ ਘਰ ਬੈਠੇ ਅਕਬਰ ਸਾਹਿਬ ਉਹ ਸੁਣਾ ਰਹੇ ਸੀ। ਅਤੇ ਲੇਕਿਨ ਇਹਦੇ 'ਚ ਖਾਸ ਜਿਹੜੀ ਇੱਕ ਅਛਾਈ ਹੈ ਵੀ ਲੋਕ ਇੱਥੋਂ ਗਏ, ਜਿਹੜਾ ਕੁਛ ਉਹਨਾਂ ਕੋਲ ਹੈ ਸੀ, ਅਮਾਨਤਾਂ ਸੀ, ਉਹ ਵਾਪਸ ਕਰਨ ਗਏ ਸੀ। ਅੱਜ ਅਸੀਂ ਕਿੰਨੇ ਅਮਾਨਤਦਾਰ ਹਾਂ ਅਤੇ ਤੁਸੀਂ ਆਪ ਹੀ ਦੇਖ ਲਓ। ਮੈਂ ਇੱਕ ਗੱਲ ਕਹਿਣ ਲਈ ਲੱਗਿਆ ਸੀ, ਤੁਸੀਂ ਉੱਥੇ ਚਲੇ ਗਏ। ਇਹ ਸਭ ਤੋਂ ਵੱਡੀ ਤਕਲੀਫ਼ ਇੱਧਰ ਆ, ਉਸ ਤੋਂ ਪਹਿਲਾਂ ਇੱਧਰ ਭਾਈ ਸਾਹਿਬ। ਮੈਂ 48 ਦਾ ਉੱਧਰ ਰਹਿੰਦਾ ਕਨੇਡਾ 'ਚ। ਮੈਂ ਜਦੋਂ ਪਿੰਡ ਜਾਂਦਾ ਨਾ, 48 ਦੇ ਵਿੱਚ ਮੈਂ 4 ਵਾਰੀ ਪਿੰਡ, ਮੈਂ 1 ਘੰਟੇ ਤੋਂ ਵਾਧੂ ਉੱਥੇ ਟਿਕਦਾ ਨਹੀਂ। ਕੋਈ ਨਾ ਕੋਈ ਕੰਮ ਪੈ ਜਾਂਦਾ, ਬਾਕੀ ਸਾਰਾ ਪਰਿਵਾਰ ਉੱਧਰ ਚਲਿਆ ਗਿਆ, ਸਾਰੇ ਹੀ ਰਿਸ਼ਤੇਦਾਰ ਉੱਧਰ ਚਲੇ ਗਏ। ਓਨੀ ਖਿੱਚ ਮੈਨੂੰ ਉੱਥੇ ਨਹੀਂ ਪੈਂਦੀ ਸੀ ਜਿੰਨੀ ਮੈਨੂੰ ਵਾਰ ਵਾਰ ਇੱਥੇ ਦੀ ਪੈਂਦੀ ਸੀ, ਉਹ ਮੇਰੀ ਪੂਰੀ ਹੋ ਗਈ ਆ। ਅਸੀਂ ਬੈਠੇ ਸੀ ਇੱਕ ਦਿਨ ਘਰੇ ਅਤੇ ਮੇਰੇ ਵੱਡੇ ਭਾਈ ਸਾਹਿਬ ਜਿਹਨਾਂ ਨੇ ਆਉਣਾ ਸੀ ਨਾ, ਮੇਰੇ ਭਾਈ ਸਾਹਿਬ ਬ੍ਰਦਰ ਹੈ, ਮੇਰੇ ਦੋਸਤ ਆ, ਪਰ ਭਾਈਆਂ ਦੇ ਬਰਾਬਰ ਆ। ਅਸਲੀ ਜਿਹੜੀ ਉਹਨਾਂ ਨੇ ਨਾ ਕੀ ਕਹਿੰਦੇ ਹੁੰਦੇ ਆ ਮਿਸਾਲ ਲਾਈ, ਉਹਨਾਂ ਨੇ ਲਾਈ ਆ, ਉਹ ਕਹਿੰਦੇ ਹੁੰਦੇ ਆ ਸਟਾਰਟਿੰਗ ਉਹ ਤਾਂ ਤੂੰ ਹੋਈ, ਉਹ ਕਹਿੰਦੇ ਚੱਲ ਚੱਲੀਏ, ਕਹਿੰਦੇ ਤੂੰ ਸਦਾ ਹੀ ਕਹਿੰਦਾ, ਮੈਂ ਕਹਿੰਦਾ ਤੈਨੂੰ ਪਾਕਿਸਤਾਨ ਦਿਖਾ ਕੇ ਦਿਓ। ਉਹ ਹੈਗੇ ਰਾਜਾ ਜੰਗ ਨੂੰ ਬੁਲਾਉਂਦੇ, ਉਹ ਇੱਥੇ ਆਉਂਦੇ ਹੀ ਰਹਿੰਦੇ ਆ, ਪਰ ਉਹ ਹੁਣ ਉਹਦੀ ਸਿਹਤ ਹੋਈ ਖਰਾਬ, ਰਾਜਾ ਜੰਗ ਲਾਉਣ ਤੋਂ ਲੱਗ ਗਈ, ਉਹ ਆ ਨਹੀਂ ਸਕੇ। ਪਰ ਜਿੰਨਾ ਉਹ ਗੱਲਬਾਤ ਕਰਦੇ ਭਾਈ ਸਾਹਿਬ ਉੱਥੇ, ਇਹ ਕਹਿੰਦੇ ਅੰਕਲ ਜੀ ਮੈਂ ਵੀਜ਼ਾ ਤੁਹਾਡਾ ਦਵਾਉਣਾ, 24 ਘੰਟੇ 'ਚ ਵੀਜ਼ਾ ਮਿਲਿਆ ਇੱਧਰ, ਇਹਨਾਂ ਨਾਲ ਤਾਲੁਕਾਤ ਹੋਏ, ਇਹਨਾਂ ਨੇ ਸਾਡੇ ਲਈ ਸਾਰਾ ਕੁਛ 1-2 ਘੰਟੇ ਦੇ ਵਿੱਚ ਸਾਰਾ ਕੁਛ। ਇਹ ਮੈਂ ਰੋਜ਼ ਗੁਰੂ ਨਾਨਕ ਦੇ ਮੂਹਰੇ ਅਰਦਾਸ ਕਰਦਾ ਸੀ ਵੀ ਮੇਰੀ ਇਹ ਇੱਛਾ ਕਿਸੇ ਦਿਨ ਪੂਰੀ ਕਰ ਦੀ, ਸਾਡੀ ਤਰਫੋਂ ਵੈਲਕਮ ਆ, ਜਦੋਂ ਦਿਲ ਕੀਤਾ ਤਾਂ ਅਸੀਂ ਸਾਨੂੰ ਯਾਦ ਕਰੋ ਆਓ।